ਅਸਲਾਮ ਵਾਲੇਕਮ ਦੋਸਤੋ, ਕੀ ਹਾਲ ਹੈ? ਠੀਕ ਠਾਕ? ਅੱਛਾ ਜੀ, ਅੱਜ ਜਿਹੜੀ ਗੱਲ ਕਰਨੀ ਹੈ, ਤੁਸਾਂ ਕਿਸੇ ਬੰਦੇ ਨੇ ਸੋਚਿਆ ਵੀ ਨਹੀਂ ਹੋਣਾ ਕਿ ਇੰਝ ਵੀ ਹੋ ਸਕਦਾ। ਇਹ ਜੀ ਅਸਾਂ ਆਪਣੀ ਜ਼ਾਤੀ ਚੱਕੀ ਲਈਏ ਭਾਜੀ, ਆਟੇ ਵਾਲੀਏ, ਉਸ ਤੋਂ ਬਾਅਦ ਅਸੀਂ ਇਹ ਮਿਰਚਾਂ ਪੀਨੀਆਂ, ਚੌਲ ਪੀਨੇ ਆ, ਪਿੱਛੇ ਅਸਾਂ ਮੁੰਜੀ ਵੀ ਲਾਈਏ। ਅੱਗੇ ਵੀ ਦੋ ਤਿੰਨ ਵਾਰੀ ਵਾਕਿਆ ਹੋਇਆ, ਤੇ ਚਲੋ ਮੈਂ ਕਿਹਾ ਚਲੋ ਮਿਸਟੇਕ ਨਾ ਹੋ ਗਿਆ ਹੋਣਾ। ਇਹ ਇੱਥੋਂ ਅਸੀਂ ਜੋ ਦਾਣੇ ਪਾਉਂਦੇ ਆ ਨਾ, ਇੱਥੇ ਸਾਡੀ ਜਗ੍ਹਾ ਜਾਲੀ ਲੱਗੀ ਹੁੰਦੀ ਹੈ। ਦੇਖੋ ਇਹ ਜਾਲੀ ਲੱਗੀ ਹੁੰਦੀ ਹੈ, ਇੱਥੋਂ ਨਾ ਜਿਹੜੀ ਸ਼ਾਇਦ ਕੋਈ ਮਕਸਦ ਕੁਛਰਾ ਕੁਛਰਾ ਵਾਸਤੇ ਨਿਫਾ ਜਾਂਦਾ। ਆਹੋ ਜੀ, ਕਿੰਨੀਆਂ ਗੋਲੀਆਂ ਨਿਕਲੀਆਂ ਨੇ? ਚਾਰ ਗੋਲੀਆਂ। ਆ ਦੇਖੋ, ਇਹ ਜ਼ਹਿਰ ਜੀ ਗੋਲੀਆਂ ਨੇ, ਤਿੰਨ ਹੈ ਤੇ ਇੱਕ ਨਾਲੀ ਸੱਚੜੀ ਨੇ, ਤੇ ਦਾਣੇ ਕਿੰਨੇ ਨੇ ਬੂਜੀ? 32 ਕਿਲੋ। 32 ਕਿਲੋ ਦਾਣਿਆਂ 'ਚ ਚਾਰ ਜ਼ਹਿਰ ਦੀਆਂ ਗੋਲੀਆਂ ਨਿਕਲੀਆਂ ਨੇ। ਇਸ ਤੋਂ ਪਿੱਛਾ ਵੀ ਬੜਿਆਂ ਘਰਾਂ ਦੀਆਂ ਗੋਲੀਆਂ ਨਿਕਲੀਆਂ ਨੇ, ਬਹੁਤ ਘਰਾਂ ਦੀਆਂ ਗੋਲੀਆਂ ਨਿਕਲੀਆਂ। ਇੰਨੀ ਵੀ ਫੁਰਸਤ ਨਹੀਂ ਅੱਜ ਕੱਲ੍ਹ ਦੀਆਂ ਘਰਦਿਆਂ ਕੋਲ ਕਿ ਬੰਦਾ ਦਾਣਿਆਂ ਨੂੰ ਹੱਥ ਭਰ ਕੇ ਕਰ ਦੇ। ਖੁਦਾ ਨਾ ਖਾਸਤਾ, ਖੁਦਾ ਨਾ ਖਾਸਤਾ ਇਹਦੇ 'ਚ ਤੁਹਾਨੂੰ ਅਸੀਂ ਬਲੇਡ ਫਾਈਏ। ਕੁਦਰਤੀ ਚੱਕੀ ਖੁੱਲੀਏ ਤੁਹਾਨੂੰ ਹੁਣ। ਇਹ ਦੇਖੋ, ਇਹ ਬਲੇਡ ਹੁੰਦੇ ਨੇ, ਲੋਹਿਆਰ ਹੁੰਦੇ ਨੇ, ਧਿਆਨ ਮਾਰੋ। ਦੇਖੋ ਵੱਜ ਵੱਜ ਕੇ ਨਾ ਕਿਵੇਂ ਕਰ ਸਕੇ ਨੇ। ਤੇ ਇਹ ਦੇਖੋ ਮੱਖਣ ਦੀ ਚੀਜ਼ ਹੁੰਦਾ, ਇਹਦੇ 'ਚ ਚਲੋ ਕੇਲੇ ਛਿਲ ਹੋਵੇ ਤੇ ਲੋਹਿਆ ਛੋਵੇ ਉਹ ਤੇ ਲੈਂਦਾ ਫਾੜੇ। ਇਹ ਤੁਹਾਨੂੰ ਹੁਣ ਇਹ ਦੇਖੋ ਨਾ, ਐਵੇਂ ਮੈਨੂੰ ਵੀ ਲੋਹਿਆ, ਇਹ ਤੇ ਫੜ ਲੈਂਦਾ। ਹੁਣ ਜ਼ਹਿਰ ਦੀਆਂ ਗੋਲੀਆਂ ਕੌਣ ਫੜੇਗਾ ਦੱਸੋ ਮੈਨੂੰ? ਅੱਲਾ ਪਾਕ ਖੈਰ ਕਰੇ, ਜੇ ਖੁਦਾ ਨਾ ਖਾਸਾ ਗੋਲੀ ਵਿੱਚ ਡਿੱਗ ਜਾਂਦੀ ਇਹਦੇ, ਹੈਂ, ਤੇ ਉਹ ਫਿੱਟੀ ਫਿੱਟੀ ਹੋ ਜਾਣੀ, ਤੇ ਜਿਸ ਘਰ ਦਾਣੇ ਜਾਣੇ ਹਨ ਤੇ ਉਹ ਵੀ ਜ਼ਹਿਰ ਬਣ ਜਾਣੇ ਹਨ। ਬਰਾਏ ਮਿਹਰਬਾਨੀ ਜਿਹੜੇ ਭਰਾ ਵੀ ਚੱਕੀਆਂ ਤੋਂ ਦਾਣੇ ਛਾਣੇ ਪਿਆਂਦੇ ਹੋ, ਅਹਿਤਿਆਤ ਕਰਿਆ ਕਰੋ। ਅੱਗੇ ਵੀ ਅਸੀਂ ਦੋ ਤਿੰਨਾਂ ਘਰ ਆਖਿਆ ਕਿ ਯਾਰ ਨਾ ਤੁਹਾਡੀਆਂ ਗੋਲੀਆਂ ਆਈਆਂ ਨੇ, ਇਹ ਸੋਚ ਹੋਈ ਆਹ ਪੀਣ ਕਰਕੇ ਦਾਣੇ ਪਾਏ ਹਨ, ਤੁਰ ਲੈ ਜੇ ਬਈ ਪੀਣ ਕਰਕੇ ਦਾਣੇ ਪਾਏ ਹਨ ਤੇ ਉਹ ਤਾਂ ਆ ਗਈ ਹੋਣੀ, ਚਲੋ ਮਦਦ ਨਾਲ। ਤੇ ਹੁਣ ਇੱਕ ਗਣ 'ਚ ਚਾਰ ਗੋਲੀਆਂ ਆ ਗਈਆਂ ਨੇ, ਕਿਉਂਕਿ ਦਾਣੇ ਤੋਂ ਨੇੜੇ ਲੱਗੇ ਹਰ ਬੰਦੇ ਦੇ, ਹਰ ਬੰਦੇ ਦੇ ਦਾਣੇ ਨੇੜੇ ਲੱਗੇ ਨੇ। ਬਰਾਏ ਮਿਹਰਬਾਨੀ ਜੇ ਦਾਣੇ ਨੇੜੇ ਲੱਗੇ ਨੇ ਤੇ ਧਿਆਨ ਨਾਲ ਦਾਣੇ ਘੱਲਿਆ ਕਰੋ, ਤੇ ਹੱਥ ਮਾਰ ਕੇ ਤੇ ਪੀਣ ਕਰਕੇ ਘੱਲਿਆ ਕਰੋ। ਅਸਾਂ ਤੇ ਪੀਛੇ ਨਹੀਂ, ਖੁਦਾ ਨਾ ਖਾਸਾ ਜੇ ਕੋ ਗੰਢ ਪਿੱਛੇ ਗੋਲੀ ਪੀਸੀ ਗਈ ਨਾ, ਤੇ ਅੱਲਾ ਮਾਫ ਕਰੇ, ਬਹੁਤ ਨੁਕਸਾਨ ਹੋ ਜਾਣਾ। ਸਾਰੇ ਭਰਾ ਆਪਣੇ ਆਪਣੇ ਘਰ ਸਾਰਿਆਂ ਨੂੰ ਅੱਗੋ ਕੇ ਹੁਣ, ਕਿਉਂਕਿ ਅੱਗੋ ਨਵੀਂ ਕਣਕ ਆਉਣ ਵਾਲੀ ਹੈ, ਪੁਰਾਣੀ ਕਣਕ ਮੁੱਕ ਗਈ ਹੈ। ਤੇ ਜਿਹਨਾਂ ਘਰ ਕੋਈ 2 ਮਹੀਨੇ, 4 ਮਹੀਨੇ, 5 ਮਹੀਨੇ ਗੋਲੀਆਂ ਥੱਲੇ ਹੀ ਹੁੰਦੀਆਂ ਨੇ, ਤੇ ਤਿਆਰ ਕਰੋ, ਤਿਆਰ ਕਰੋ, ਤੁਹਾਡੀ ਮਿਹਰਬਾਨੀ। ਸਲਾਮ ਅਲੈਕੁਮ ਜੀ।